जी अज मैं गल करदा तो मैनू लगता कि साढ़े पंजाब के सियासी ढांचे च बड़ा वड्डा तूफान आ जाएगा। जिहड़ा नौजवान पढ़ लिख रहा है सरकार उहदे सुपने तोड़ रही है, सरकार नूं अपनियां पॉलिसियां च बदलाव करन दी बहुत लोड़ है, पर जिहड़ा आ उम्र दा पाड़ पा के चार साल दा गैप तुसी छड रहे हो इहनूं भी दूर करो, क्योंकि चार साल दे गैप नाल मैं फिर गल कहना चाहुंदा हज़ारां नौजवानां दा भविक्ख अंधेरे च है। देखो ये साढ़े देश का दुर्भाग्य है कि साढ़े देश के अंदर कदे भी कोई ऐसी पॉलिसी नूं इंप्लीमेंट करन दे लई साढ़े सिस्टम ने उपराला नहीं किया, जिहदी कैपेबिलिटी है उहदा हक बनदा, उहनूं हक मिलना चाहिए। सत श्री अकाल जी, प्राइम हुंदे देख रहे हो तुसीं, मैं हाँ विशाल शारदा। UPSC यूनियन पब्लिक सर्विस कमीशन अते PPSC पब्लिक पंजाब पब्लिक सर्विस कमीशन दे कुछ नियमों दे विच फर्क नूं लैके एक नापक्षी एक मैं कहूँगा कि इतराज योग जिहड़ी एक लैटर है CM साहब नूं लिखी है, किसने लिखी है, असीं उहनां दे नाल बैठे हाँ। श्री हिंदू तख्त के जिहड़े मुख सूबा जिहड़े प्रचारक ने वरुण मेहता जी, असीं उहनां दे नाल मौजूद हाँ सर, बहुत बहुत स्वागत है। धन्यवाद जी, बहुत बहुत इस चैनल राहीं देख रहे सारे दर्शकों का मैं तहे दिलों धन्यवादी हाँ। सर पहले तो यह दसो कि UPSC और PPSC दे विच नियमों नूं लैके की फर्क की है। देखो UPSC यूनियन पब्लिक सर्विस कमीशन दे राहीं जिते केंद्र सरकार वल्लों सिविल सोसाइटी दे विच जाण वाले जिहड़े साडे अधिकारी ने IPS IAS IRS IFS जिहड़े हैगे ने, जिन्हां नूं देश दे नाल नाल विदेशी धरती ते भी अपने देश दे लई सेवा करन दा मौका मिलदा है, उहदे नाल जिते पंजाब पब्लिक सर्विस कमीशन है जिहदे विच साडे पंजाब पुलिस दे जिहड़े सीनियर अधिकारी ने DSP रैंक तों शुरू हुंदे ने, उह ने PCS ऑफिसर ने या साढ़े SDM साहब ने होर कई अहुदियां ते आ उह लोग काम करदे ने। इसलिए जिते साडी जिहड़ी गल है कि UPSC कमीशन ते PPSC कमीशन जिन्हां दा काम तो इक्को ही है कि देश दे लोकां दी सेवा लई जिहड़ा साडा बुनियादी ढांचा वा एडमिनिस्ट्रेटिव सिस्टम है उहनूं मजबूत करना। दोनों विच फर्क की है सर, कि जिस नूं लैके तुसीं एक CM साहब नूं एक लैटर भी लिखी है? मैं जिवें शारदा जी गल कही कि साडा जिहड़ा बुनियादी ढांचा उहनूं मजबूत करन लई दोनों कमीशन काम करदे ने, ठीक है। पर अफसोस की गल है कि जिते UPSC कमीशन वालों जदों साडे एडमिनिस्ट्रेटिव ढांचे नूं मजबूत करन लई काबल अफसरां दी जदों चोण कीती जांदी है, टैस्ट लिते जांदे ने, फिजिकल या रिटन टैस्ट लिते जांदे ने, उस समय जिहड़े पैटर्न नूं अपनाया जांदा है, अज साडा पंजाब पब्लिक सर्विस कमीशन भी उस पैटर्न ते चल रहा, ज़्यादातर कई उस रूल बुक है जिन्हों फॉलो कर रहा। चंगी गल है, मैं कहना साढ़े लिए अच्छी गल है कि साढ़े पंजाब के अफसर पहले ही बड़े सूझवान अफसर ने, तो आने वाले समय च होर तजर्बेकार ते वधिया अफसर मिलणगे। पर जिथे जिस फर्क नूं लैके असीं गल कीती है, UPSC कमीशन वालों जिहड़े जनरल कैटागरी के जिहड़े कैंडीडेट ने उन्हां लई जिहड़ी एज लिमिट है वह 32 साल 32 ईयर मुकर्र की गई है। पंजाब पब्लिक सर्विस कमीशन वालों जनरल कैटागरी के लिए 28 साल की उम्र मुकर्र की गई है। ये जिहड़ा 4 साल का पाड़ एक विच पाया गया वो 4 साल के नाल हज़ारा नौजवान है जिन्हों का भविख बड़ा अंधकार वाल जा रहा है, उहदे लई सानू आवाज़ चुकन मजबूर होना पिया। की आवाज़ चुकी तुसीं, की अपनी मंग कीती है CM साहब? देखो असी 4 जुलाई में पंजाब के मानयोग मुख्यमंत्री पंजाब कैप्टन अमरिंदर सिंह जी ने ईमेल राही एक पत्र भेज के मांग की कि CM साहब तुसी पंजाब दे बुनियादी ढांचे नूं मजबूत करन लई सूबा सरकार वल्लों कैबिनेट राही जिहड़ी गल की गई कि पंजाब दे बुनियादी ढांचे च जिहड़े होर अधिकारी आणगे, बेशक पुलिस अधिकारी आणगे या साडे SDM साहिबान जां होर जो भी तुसी भर्ती करोगे चंगी गल है, पर जिहड़े तुसी बाकी चीज़ां नूं तां केंद्र सरकार नहीं UPSC कमीशन की जिहड़ी रूल बुक उहनूं फॉलो करदे हो उहदे मुताबक चलदे हो, पर जिहड़ा आ उम्र दा पाड़ पा के 4 साल दा गैप तुसी छड रहे हो इहनूं भी दूर करो, क्योंकि 4 साल दे गैप नाल मैं फिर गल कहना चाहुंदा हज़ारां नौजवानां दा भविक्ख अंधेरे च है। सैकेंडली कि जिहड़ा अज दी डेट च तुसी देखो कि बेहतर जिहड़ी एजुकेशन देण लई भावें गवर्नमेंट ऑफ इंडिया गवर्नमेंट ऑफ पंजाब है बड़े उपराले कर रही है,
और सानू पता है कि एक डिग्री एक डिप्लोमे लिए जो साडे नौजवान बच्चे बेटे बेटियां काम करते हैं या पढ़ते हैं वो समा तो लगता ही है और 28 साल की उम्र कोई ज़्यादा उम्र नहीं है इसलिए डिग्री होल्डर बनते बनते 30 तो 31 साल का समा आराम ना लगता जो उन बेहतर उन्होंने एजुकेशनल सिस्टम के असी लिया हो सो 32 साल की उम्र जरूर मुकर्र करनी चाहिए है ता जो उस समय जो कैंडीडेट है पहले नालों होर वधेरे तजर्बेकार होएगा अच्छे एजुकेशन सिस्टम नू फॉलो किया होएगा उन्हें और साडे समाज नू भी एक होर वधिया अधिकारी मिल सकेगा। कारण की हो सकता है इसके पिछे की समझ दो की कारण है कि UPSC और PPSC जिहड़े इन्हां नियमां दे विच इन्ना फर्क क्यों है। मैं शारदा जी फिर कुछ गल्लां ऐसियां ने कि अज जिहड़ी आवाज़ असी चक्की है मैं एक चीज़ क्लीयर कर दा कि एक पोलीटिकल पार्टी के खिलाफ नहीं असी बल्कि सारे समुचे पोलीटिकल सिस्टम के खिलाफ आवाज़ चक्की है। देखो ये साडे देश का दुर्भाग्य है कि साडे देश के अंदर कदे भी कोई ऐसी पॉलिसी नू इंप्लीमेंट करन दे लई साडे सिस्टम ने उपराला नहीं किया जिदे नाल जमीनी पद्धर तो लैके जेडे भी लोग काबल ने किसी भी अहदे दे लई मैं कहना बेशक कोई भी साडे सिस्टम दे विच जिहड़ा नुमाइंदा है जिहदी कैपेबिलिटी है उहदा हक बनदा उहनू हक मिलना चाहिए पर साडे सिस्टम दे अंदर जेडे लोकां दे उत्ते जिम्मेवारी है जेडे खुद ऐसे प्रोसैस तों अग्गे आए ने कल नू उन्हां ते ही इस सिस्टम नू इंप्लीमेंट करन दा या प्लैनिंग करन दा जिम्मा हुंदा है पर साडी पोलीटिकली जेड़ी सिस्टम अज उस म्याद जिहदा घट चुका है उन्हां दे प्रैशर हेठां उन्हां दे दबाव हेठां सही पॉलिसी नू बना ही नहीं पा रहे। सिर्फ कुछ गल्लां ऐसियां ने जे अज मैं गल करदा तो मैनूं लगदा कि साडे पंजाब दे सियासी ढांचे च बड़ा वड्डा तूफान आ जाएगा पर मैं फिर गल कहना चाहना कि असी किसी पोलीटिकल मैंडेट लैन दे लई गल नहीं की अज जदों पंजाब दे अंदर मैं अपने नौजवान साथियों नू वीरां नू बच्चे बच्चियां नू देखदा जदों उन्हां दे माँ प्यो बड़ी मेहनत दे नाल बच्चे नू एजुकेशन दवा रहे ने कि कल नू उन्हां दा बच्चा परिवार दा नाम रोशन करेगा। देखो जिस तरह पॉलिटिक्स दे विच आन दे लई इक सपना कईयां दा यूथ आइकन बनन दे लई है अज साडे लई चंगी सोच ते साडे लई ए कहिंदे ना वी इक चंगा सुनेहा वा कि जिहड़ी नौजवान पीढ़ी है उहदे च एडमिनिस्ट्रेटिव ढांचे दे विच आन लई वधिया अफसर बनन लई इक जज्बा वा पर सरकार उन्हां दे सुपने तोड़ रही है इसलिए अज मजबूर होकर सानू आवाज़ बुलंद करनी पई है जिहड़ा नौजवान पढ़ लिख रहा है सरकार उहदे सुपने तोड़ रही है सरकार नू अपनियां पॉलिसियां च बदलाव करन दी बहुत लोड़ है और करनी पएगी नहीं तो जिहड़ी असी अनइंप्लॉयमेंट नू खत्म करन दी गल करदे हां इह पहलां भी किताबी रही है ते आने वाले समय च भी किताबी रहनी है। तुहानू लगदा इह सिस्टम है जिहड़ा तुसीं भी मंग उठाई है CM साहब तों तुहाडी आवाज़ जिहड़ी सुनी जाऊगी। गल पता की है मैं बड़ी बारी कुछ ऐसे सिस्टम हो चुके ने कि सरकारां नू जगाने लई ना बड़ा जोर मारना पैंदा। देखो मैं अज बैठ के थोड़े चैनल नू बहुत ही दर्शक देखते हैं जिन्हां दा प्यार है साथ है जिन्हां दे आशीर्वाद सदका अज आवाज़ चक्कन दे मैं काबल हो सकियां पर मैनू पता कि सरकारां नू जगाना बहुत औखा काम है पर जे इसे चीज़ नू मैं लैके बह जा तो फिर कदे आवाज़ ही नहीं चक सकते। ठीक है कि बूंद बूंद के नाल ही कहिंदे ना भी बाल्टी भरी जाती है सो अज मैनू पता कि जिहड़े मैं अपने पंजाब के नौजवान साथियों लिए आवाज़ बुलंद की है जिहड़े साथियों दीआं वोटां दे नाल 21 साल का कैंडीडेट जिहड़ा वोट पा के एक सरकारी ढांचे नू बदल सकदा है ना तो वह नौजवान जदों अपने हक दी आवाज़ बुलंद करेगा तो सरकार नू भी जगा लेगा तो किते ना किते बदलाव करन लई सरकार जरूर मजबूर होएगी। टोटल 77 जिहड़ियां भर्तियां ने जिहदे विच 22% जनरल कैटेगरी है तुसीं किवें देखदे? नहीं 22 सीटां इन्हां ने जिहड़ियां ओह जो अपना कैटागरी के हिसाब ना इन्हां ने रखियां 77 दे विचों 22 कैंडीडेट जनरल कैटागरी तो लै रहे ने। देखो मैं ਤੁਹਾਨੂੰ ਉਹੀ ਗੱਲ ਕਹਿਣਾ ਚਾਹੁੰਦਾ ਕਿ ਸਰਕਾਰ ਨੂੰ ਇਸ ਮਾਮਲੇ 'ਚ ਬੜੀ ਗੰਭੀਰਤਾ ਨਾਲ ਸੋਚਣ ਦੀ ਲੋੜ ਹੈ ਕਿਉਂਕਿ ਜਿਹੜੇ ਬਾਕੀ 55 ਸੀਟਾਂ 'ਤੇ ਵੀ ਜਿਹੜੇ ਕੈਂਡੀਡੇਟ ਆਉਣੇ ਆ ਉਹ ਵੀ ਸਾਡੇ ਆਪਣੇ ਨੇ ਵਧੀਆ ਕਾਬਲ ਐਜੂਕੇਟਿਡ ਨੌਜਵਾਨ ਬੱਚੇ ਬੱਚੀਆਂ ਨੇ ਜਿਨ੍ਹਾਂ ਨੇ ਉਹਨਾਂ 55 ਸੀਟਾਂ 'ਤੇ ਵੀ ਆਉਣਾ ਹੈ ਪਰ ਜੇ 22 ਸੀਟਾਂ ਦੇ ਨਾਲ ਸਰਕਾਰ ਇੱਕ ਸਿਰਫ ਅਸੀਂ ਇਹ ਕਹਿੰਦੇ ਹਾਂ ਵੀ ਸੀਟਾਂ ਵਧਾਉਣ ਦੀ ਤਾਂ ਗੱਲ ਵੱਖਰੀ ਹੈ ਚਲੋ ਜੀ ਸਰਕਾਰ ਕੋਲ ਬੜੇ ਬਹਾਨੇ ਹੁੰਦੇ ਆ ਬੜੀਆਂ ਚੀਜ਼ਾਂ ਨੇ ਅਸੀਂ ਕਹਿੰਦੇ ਹਾਂ ਤੁਸੀਂ ਪੋਸਟਾਂ ਤਾਂ ਬੇਸ਼ੱਕ ਬਾਅਦ 'ਚ ਵਧਾ ਲਓ ਲੇਕਿਨ ਜਿਹੜਾ ਏਜ ਲਿਮਿਟ ਦਾ ਵੀ ਗੈਪ ਆ ਕੇ ਤੁਸੀਂ ਤਾਂ ਕੋਸ਼ਿਸ਼ ਸਰਕਾਰ ਕਿਤੇ ਨਾ ਕਿਤੇ ਸਾਜਿਸ਼ ਕਰਦੀ ਵੀ ਇਹ 70 'ਚੋਂ 22 ਸੀਟਾਂ ਛੱਡੀਆਂ ਵਾ ਅਤੇ ਉਹ 22 'ਚ ਵੀ ਜਨਰਲ ਕੈਟਾਗਰੀ ਨੂੰ ਪੂਰੀ ਤਰ੍ਹਾਂ ਹੱਕ ਨਾ ਮਿਲੇ।
ਸਾਨੂੰ ਤਾਂ ਕਿਤੇ ਨਾ ਕਿਤੇ ਅੰਦੇਸ਼ਾ ਹੈ ਕਿ 22 ਸੀਟਾਂ ਵੀ ਇਹ ਚਾਹੁੰਦੇ ਨੇ ਵੀ ਚੰਗੇ ਢੰਗ ਨਾਲ ਭਰੀਆਂ ਜਾ ਸਕਣ। ਜੇ ਸਰਕਾਰ ਇਮਾਨਦਾਰੀ ਨਾਲ ਵਾਕਈ ਸਮਾਜ ਨੂੰ ਇੱਕ ਵਧੀਆ ਬੁਨਿਆਦੀ ਢਾਂਚਾ ਦੇਣਾ ਚਾਹੁੰਦੀ ਹੈ, ਚੰਗੇ ਪ੍ਰਸ਼ਾਸਨਿਕ ਅਫਸਰ ਦੇਣਾ ਚਾਹੁੰਦੀ ਹੈ ਔਰ ਜਨਰਲ ਸਮਾਜ ਦੀ ਆਵਾਜ਼ ਨੂੰ ਸੁਣਨਾ ਚਾਹੁੰਦੀ ਹੈ, ਉਹਨਾਂ ਦੇ ਹੱਕ ਦੇਣਾ ਚਾਹੁੰਦੀ ਹੈ, ਅਤੇ ਜਿਹੜੀ 22 ਕੈਂਡੀਡੇਟਾਂ ਨੂੰ ਵੀ ਤੁਸੀਂ ਆਉਣ ਦਾ ਮੌਕਾ ਦੇ ਰਹੇ ਹੋ, 28 ਸਾਲ ਤੋਂ 32 ਸਾਲ ਦੀ ਉਮਰ ਕਰੋ, ਤਦ ਨਿਰਪੱਖਤਾ ਨਾਲ ਸਰਕਾਰ ਦੀ ਕਾਰਗੁਜ਼ਾਰੀ ਨਜ਼ਰ ਆਏਗੀ, ਨਹੀਂ ਤਾਂ ਤਦ ਤੱਕ ਸਵਾਲੀਆ ਨਿਸ਼ਾਨ ਹੈ। ਸਰ, ਪੋਲੀਟੀਕਲ ਢਾਂਚੇ ਦੀ ਤੁਸੀਂ ਗੱਲ ਕੀਤੀ ਆ, ਸਾਡੇ ਦੇਸ਼ ਦੀ ਰਾਜਨੀਤੀ ਦੱਸਦੀ ਹੈ ਕਿ ਕਿਤੇ ਨਾ ਕਿਤੇ ਅਨਪੜ੍ਹਤਾ ਕਹਿ ਲਈਏ ਜਾਂ ਘੱਟ ਪੜ੍ਹੇ ਲਿਖੇ ਮੰਤਰੀ ਲੱਗੇ ਹੋਏ ਨੇ, ਪੋਲੀਟੀਕਲ ਕੈਰੀਅਰ ਜਿਹੜਾ ਹੈਗਾ ਉਹਦੇ ਵਿੱਚ ਉਹ ਰਨ ਕਰ ਰਹੇ ਨੇ, ਅਤੇ ਜਿੱਥੇ ਗੱਲ ਆ ਜਾਂਦੀ ਹੈ ਚੰਗੇ ਆਫਿਸਰ ਨਿਯੁਕਤ ਕਰਨ ਦੀ, ਉੱਥੇ ਇੰਨਾ ਵਿਤਕਰਾ ਕਿਉਂ ਹੁੰਦਾ? ਇੱਕ ਨਾ ਗੱਲ ਉਹੀ ਕਿ ਮੈਂ ਅੱਜ ਤੁਹਾਡੇ ਚੈਨਲ 'ਤੇ ਜਦੋਂ ਗੱਲ ਕਰ ਰਿਹਾ, ਸ਼ਾਇਦ ਮੈਂ ਆਪਣੇ ਆਪ ਨੂੰ ਸਹੀ ਦੱਸਣ ਦੀ ਕੋਸ਼ਿਸ਼ ਕਰਦਾ ਕਿ ਮੈਂ ਜੋ ਕਰ ਰਿਹਾ ਠੀਕ ਹੈ, ਪਰ ਮੈਂ ਜੇ ਆਪਣੀਆਂ ਕਮੀਆਂ ਨਹੀਂ ਦੇਖਾਂਗਾ ਤਾਂ ਸ਼ਾਇਦ ਮੈਂ ਕਾਮਯਾਬ ਨਹੀਂ ਹੋ ਸਕਦਾ। ਉਹੀ ਸਾਡੇ ਪੋਲੀਟੀਕਲ ਸਿਸਟਮ ਦੇ ਵਿੱਚ ਹੈ ਕਿ ਅੱਜ ਕਈ ਵਾਰੀ ਬੇਸ਼ੱਕ ਸਰਕਾਰਾਂ ਦੀ ਗੱਲ, ਮੈਂ ਕਿਸੇ ਇੱਕ ਪਾਰਟੀ ਦੀ ਗੱਲ ਨਹੀਂ ਕਰ ਰਿਹਾ, ਦੇਖਿਆ ਕਿ ਜਿਹੜੇ ਲੋਕ ਚੋਣ ਮੈਦਾਨ 'ਚ ਹਾਰ ਕੇ ਆਉਂਦੇ ਨੇ ਨਾ, ਉਹ ਹਾਰੇ ਹੋਏ ਲੋਕ ਆ ਕੇ ਮੁੜ ਕੇ ਕਹਿੰਦੇ ਨਾ ਸਮਾਜ ਨੂੰ ਸਿਰਜਣ ਦਾ ਢਾਂਚਾ ਹੈ ਉਹਦੀ, ਉਹ ਕਹਿੰਦੇ ਵੀ ਪਲੈਨਿੰਗ ਕਰਨ ਲਈ ਉਹਨਾਂ ਨੂੰ ਬਿਠਾਇਆ ਜਾਂਦਾ ਹੈ। ਜਿਹੜੇ ਕਾਬਲ ਅਫਸਰ 3-3 ਡਿਗਰੀਆਂ, 4-4 ਡਿਗਰੀਆਂ ਲੈ ਕੇ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ 40-40 ਸਾਲ, 38 ਤੋਂ 40 ਸਾਲ ਜਨਤਾ ਦੀ ਸੇਵਾ 'ਚ ਦੇਣੇ ਹੁੰਦੇ ਆ, ਉਹਨਾਂ ਲੋਕਾਂ ਦੇ ਭਵਿੱਖ ਦਾ ਫੈਸਲਾ ਉਹ ਪੋਲੀਟੀਕਲ ਲੀਡਰ ਕਰਦੇ ਆ ਜਿਨ੍ਹਾਂ ਦੇ ਆਪ ਦੇ ਭਵਿੱਖ ਨੂੰ 5 ਸਾਲ ਲਈ ਜਨਤਾ ਨੇ ਨਕਾਰਿਆ ਹੁੰਦਾ ਵਾ। ਇਹ ਬੜੀ ਦੁਰਭਾਗਯਪੂਰਨ ਗੱਲ ਹੈ। ਠੀਕ ਹੈ ਕਿ ਕਈ ਲੀਡਰ ਸਾਡੇ ਬੜੇ ਕਾਬਲ ਨੇ, ਸੂਝਵਾਨ ਨੇ, ਤਜਰਬੇਕਾਰ ਨੇ, ਕਈ ਵਾਰੀ ਕੁਝ ਚੋਣ ਐਸੀ ਹੋ ਜਾਂਦੀ ਹੈ ਚੋਣ ਮੈਦਾਨ ਦੇ ਵਿੱਚ ਕਿਸੇ ਤਰ੍ਹਾਂ ਕਿਸੇ ਕਾਬਲ ਲੀਡਰ ਨੂੰ ਵੀ ਕਈ ਵਾਰੀ ਹਰਨਾ ਪੈ ਜਾਂਦਾ, ਪਰ ਦੁੱਖ ਦੀ ਗੱਲ ਉਹਦਾ ਹੁੰਦੀ ਹੈ ਕਿ ਜਦੋਂ ਅਸੀਂ ਸਮਾਜ, ਜਿਹੜੇ ਦੇਖੋ ਇੱਕ ਸਿਸਟਮ ਹੈ ਕਿ ਜੇ ਪ੍ਰਾਈਮ ਮਿਨਿਸਟਰ ਆਫ ਇੰਡੀਆ ਤੋਂ ਇੱਕ ਬਲੋਕ ਦੇ ਵਿੱਚ ਕੋਈ ਵੀ ਪੋਲਿਸੀ ਆਉਣੀ ਹੈ, ਉਹਨੂੰ ਲਿਆਉਣ ਦੇ ਲਈ ਇੱਕ ਬੁਨਿਆਦੀ ਢਾਂਚਾ ਵਾ, ਬੇਸ਼ੱਕ ਉੱਥੇ ਕਿਤੇ ਕਾਰਪੋਰੇਸ਼ਨ ਦੇ ਅਫਸਰ ਹੈ, ਰੂਰਲ ਏਰੀਏ ਦੇ ਅੰਦਰ BDPO ਨੇ, DDPO ਨੇ, SDM ਨੇ, ADC, DC, ਸੈਕਟਰੀ ਲੈਵਲ, ਗਵਰਨਮੈਂਟ ਆਫ ਇੰਡੀਆ ਤੱਕ ਚੱਲਦੇ ਆ, ਪਰ ਜਿਹੜੇ ਉਸ ਢਾਂਚੇ ਦੀ ਇੱਕ ਕੜੀ ਹੈ ਕਿ ਪ੍ਰਧਾਨ ਮੰਤਰੀ ਦੀ ਜਾਂ ਮੁੱਖ ਮੰਤਰੀ ਦੀ ਪੋਲਿਸੀ ਨੂੰ ਆਮ ਗਲੀ ਮੁਹੱਲੇ ਤੱਕ ਲੈ ਕੇ ਜਾਣ ਦੀ ਜਿਹੜੇ ਅਧਿਕਾਰੀਆਂ ਦੀ ਜ਼ਿੰਮੇਵਾਰੀ ਹੈ, ਅਸੀਂ ਉਹਨਾਂ ਅਧਿਕਾਰੀਆਂ ਦੀ ਚੋਣ ਕਰਨ ਸਮੇਂ ਉਹਨਾਂ 'ਚ ਜਦੋਂ ਵਿਤਕਰਾ ਪੈਦਾ ਕਰ ਦਾਂਗੇ, ਉਹਨਾਂ ਦੇ ਵਿੱਚ ਹੀ ਅਸੀਂ ਇੱਕ ਐਸਾ ਗੈਪ ਬਣਾ ਦਾਂਗੇ, ਕਿਤੇ ਨਾ ਕਿਤੇ ਇੱਕ ਦੂਜੇ ਤੋਂ ਐਡਵਾਂਟੇਜ ਲੈਣ ਦੀ ਗੱਲ ਆਏਗੀ, ਅਤੇ ਆਪਾਂ ਕਿੱਥੋਂ ਦੀ ਨਿਰਪੱਖਤਾ ਨਾਲ ਗੱਲ ਕਰ ਲਾਂਗੇ, ਕਿੱਥੋਂ ਇਮਾਨਦਾਰੀ ਨਾਲ ਉਹਨੂੰ ਦੇਖ ਲਾਂਗੇ ਵੀ ਪੋਲਿਸੀਆਂ ਇੰਪਲੀਮੈਂਟ ਹੋ ਜਾਣਗੀਆਂ, ਜਦੋਂ ਤੁਸੀਂ ਉਹਦੀ ਸਿਰਜਣਾ ਹੀ ਇੱਕ ਬੜੀ, ਉਹ ਕਹਿੰਦੇ ਨਾ ਵੀ ਪੋਲੀਟੀਕਲੀ ਮੈਂਡੇਟਾ ਲੈਣ ਦੇ ਲਈ ਕਰ ਰਹੇ ਹੋ, ਤਾਂ ਮੈਂ ਨਹੀਂ ਆਸ ਕਰਦਾ ਕਿ ਉਹ ਅਫਸਰ ਤੋਂ ਅਸੀਂ ਕਿਸ ਤਰ੍ਹਾਂ ਆਸ ਕਰਾਂਗੇ ਵੀ ਉਹ ਆਪਣੀ ਜ਼ਿੰਮੇਵਾਰੀ ਪ੍ਰਤੀ ਬਹੁਤ ਹੀ ਨਿਰਪੱਖਤਾ ਨਾਲ ਕੰਮ ਕਰ ਸਕੇਗਾ। ਪੰਜਾਬ ਦੇ ਵਿੱਚ ਇੱਕ ਫੈਸ਼ਨ ਜਿਹਾ ਹੀ ਹੋ ਗਿਆ ਕਿ ਬੱਚੇ ਨੇ ਜਿਹੜੇ ਆਈਲੈਟਸ ਕਰਦੇ ਨੇ, ਵਿਦੇਸ਼ ਜਾਣਾ, ਵਿਦੇਸ਼ ਜਾ ਕੇ ਪੜ੍ਹਾਈ ਕਰਦੇ ਨੇ, ਉਸ ਤੋਂ ਬਾਅਦ ਵਰਕ ਪਰਮਿਟ ਮਿਲ ਜਾਂਦਾ, ਉੱਥੇ ਹੀ ਸੈਟਲ ਹੋ ਜਾਂਦੇ ਆ, ਬਿਜ਼ਨਸ ਸੈੱਟ ਕਰ ਲੈਂਦੇ ਆ, ਕੋਈ ਨੌਕਰੀਆਂ ਸੈੱਟ ਹੋ ਜਾਂਦੇ, ਨੌਕਰੀਆਂ ਕਰਨ ਲੱਗ ਜਾਂਦੇ ਆ। ਕਿਤੇ ਨਾ ਕਿਤੇ ਇੱਕ ਇਹ ਵੀ ਕਾਰਨ ਹੈ ਕਿ ਉਹਨਾਂ ਬੱਚਿਆਂ ਨੂੰ, ਉਹਨਾਂ ਸਟੂਡੈਂਟਸ ਨੂੰ ਇੱਕ ਵੱਡਾ ਜਿਹੜਾ ਹੈਗਾ ਪੁਆਇੰਟ ਦਿਖਦਾ ਹੈ ਕਿ ਸਾਡਾ ਇੰਡੀਆ ਦੇ ਵਿੱਚ ਕੁਝ ਬਣ ਨਹੀਂ ਸਕਦਾ, ਜਾਂ ਪੰਜਾਬ ਦੇ ਵਿੱਚ ਕਹਿ ਲਈਏ ਕਿ ਕੁਝ ਬਣ ਨਹੀਂ ਸਕਦਾ, ਚੰਗੀ ਨੌਕਰੀ ਨਹੀਂ ਮਿਲ ਸਕਦੀ, ਅਤੇ ਤਾਂ ਹੀ ਉਹ ਵਿਦੇਸ਼ਾਂ ਰੁੱਖ ਕਰਦੇ ਆ। ਦੇਖੋ ਸ਼ਾਰਦਾ ਜੀ, ਇੱਕ ਗੱਲ ਹੈ ਕਿ ਸਰਕਾਰ ਦੀਆਂ ਜਿਹੜੀਆਂ ਜੋਬ ਨੇ, ਠੀਕ ਹੈ ਨਾ, ਬੇਸ਼ੱਕ ਸੂਬਾ ਸਰਕਾਰ ਹੈ, ਕੇਂਦਰ ਸਰਕਾਰ ਹੈ, ਇੱਕ ਲਿਮਿਟੇਸ਼ਨ ਹੁੰਦੀ ਆ, ਹੈ ਨਾ, ਕਿਸੇ ਵੀ ਸਰਕਾਰੀ ਅਦਾਰੇ ਦੇ ਵਿੱਚ ਤੁਸੀਂ ਇੰਨੀ ਕੁ ਆਪਣਾ ਬੇਸ਼ੱਕ ਦਰਜਾ 4 ਤੋਂ ਲੈ ਕੇ ਦਰਜਾ 1 ਤੱਕ, ਗ੍ਰੇਡ 1, ਗ੍ਰੇਡ 2, 3, 4 ਤੱਕ ਇੱਕ ਲਿਮਿਟ ਤੱਕ ਹੈ ਜਿੱਥੇ ਭਰਤੀ ਕਰ ਸਕਦੇ ਹੋ। ਅਸੀਂ ਜੇ ਸੋਚੀਏ ਵੀ ਇਸ ਦੇਸ਼ ਦੇ 125 ਕਰੋੜ ਦੀ ਜਨਤਾ ਨੂੰ ਸਰਕਾਰੀ ਨੌਕਰੀ ਮਿਲ ਜਾਏਗੀ, ਮੁਮਕਿਨ ਨਹੀਂ ਹੈ, ਲੇਕਿਨ ਅਸੀਂ ਕਿਉਂ, ਸਾਡਾ ਸਿਸਟਮ ਨਹੀਂ ਸੋਚਦਾ ਕਿ ਹਰ ਸਾਲ ਜਿਹੜੇ ਹਜ਼ਾਰਾਂ ਅਫਸਰ ਰਿਟਾਇਰ ਹੋ ਰਹੇ ਹੈ ਉਹਨਾਂ ਦੇ ਨਾਲ ਅਗਲੀ ਜਨਰੇਸ਼ਨ ਨੂੰ ਵੀ ਅੱਗੇ ਲਿਆਉਣ ਦੀ ਪੋਲਿਸੀ ਕੀਤੀ ਜਾਵੇ। ਪਰ ਸਰਕਾਰਾਂ ਜਿੱਥੇ 2-2 ਸਾਲ ਦੀ ਐਕਸਟੈਂਸ਼ਨ ਦੇਣੀਆਂ ਸ਼ੁਰੂ ਕਰ ਦਿੰਦੀਆਂ ਨਾ, ਉਹ 1-2 ਸਾਲ ਦੀ ਐਕਸਟੈਂਸ਼ਨ ਨਹੀਂ ਜਾਂਦੀ, ਉਹਦੇ ਨਾਲ ਇੱਕ ਪੋਸਟ ਦੇ ਨਾਲ ਘੱਟੋ ਘੱਟ 100 ਬੱਚਿਆਂ ਦਾ ਭਵਿੱਖ ਹਨੇਰੇ 'ਚ ਜਾਂਦਾ ਵਾ। ਅੱਜ ਤੁਸੀਂ ਇੱਕ ਚੀਜ਼ ਦੇਖੋ, ਰੋਜ਼ਾਨਾ ਆਪਾਂ ਜਦੋਂ ਦੇਖਦੇ ਹਾਂ ਕਿ ਕਿਸ ਤਰ੍ਹਾਂ ਟਰੈਵਲ ਏਜੰਟ ਸਾਡੇ ਨੌਜਵਾਨਾਂ ਨੂੰ ਠੱਗਦੇ ਜਾ ਰਹੇ ਨੇ, ਪਰ ਫਿਰ ਵੀ ਰੋਜ਼ਾਨਾ ਗਿਣਤੀ ਵੱਧਦੀ ਜਾ ਰਹੀ ਹੈ, ਬੜੇ ਬੱਚੇ ਬਾਹਰ ਆਈਲੈਟਸ ਕਰਕੇ ਕੋਈ ਜਾਇਜ਼ ਕੋਈ ਨਜਾਇਜ਼ ਤਰੀਕੇ ਨਾਲ ਬਾਹਰ ਜਾ ਰਿਹਾ, ਕਿਉਂ? ਜਦੋਂ ਤੁਸੀਂ ਉਹਨੂੰ ਇੱਥੇ ਉਹਨਾਂ ਕੁ
ਉਹਦਾ ਹੱਕ ਨਹੀਂ ਦੇ ਪਾ ਰਹੇ। ਉਸ ਬੱਚੇ ਨੂੰ ਇਹ ਯਕੀਨ ਨਹੀਂ ਹੁੰਦਾ ਵੀ ਮੇਰਾ ਭਵਿੱਖ ਇੱਥੇ ਸੁਰੱਖਿਅਤ ਹੈ, ਮੈਂ ਆਪਣਾ ਜਾਂ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕਦਾ ਵਾਂ। ਜਦੋਂ ਉਹ ਤਾਂ ਬੱਚੇ ਕਹਿੰਦੇ ਬੇਸ਼ੱਕ ਪ੍ਰਾਈਵੇਟ ਸੈਕਟਰ 'ਚ, ਬੇਸ਼ੱਕ ਗੌਰਮੈਂਟ ਸੈਕਟਰ 'ਚ, ਕਿਤੇ ਵੀ ਉਹਨਾਂ ਨੂੰ ਤੁਸੀਂ ਐਡਜਸਟ ਕਰੋ ਜਿੱਥੇ ਵੀ ਉਹਨਾਂ ਦਾ ਭਵਿੱਖ ਸੁਨਹਿਰੀ ਹੋ ਸਕੇ। ਪਰ ਸਭ ਤੋਂ ਵੱਡੀ ਗੱਲ ਤਾਂ ਜੇ ਅੱਜ ਸਰਕਾਰੀ ਅਦਾਰੇ ਦੇ ਵਿੱਚ ਜਿਹੜੀਆਂ ਇਹਨਾਂ ਸਕੀਮਾਂ ਨੂੰ ਲਾਗੂ ਕਰਨ ਲਈ ਜਿਹੜੇ ਅਧਿਕਾਰੀਆਂ ਦੀ ਲੋੜ ਹੈ, ਜਦੋਂ ਉਹਨਾਂ ਅਧਿਕਾਰੀਆਂ ਦੀ ਚੋਣ ਕਰਨ ਸਮੇਂ ਹੀ ਅਸੀਂ ਐਡਾ ਵੱਡਾ ਫਰਕ ਲੈ ਕੇ ਚੱਲਦੇ ਹਾਂ, ਤਾਂ ਅਸੀਂ ਉਹਨਾਂ ਨੌਜਵਾਨਾਂ ਦੀ ਗੱਲ ਕਿੱਥੋਂ ਸੁਣ ਲਾਂਗੇ। ਜੇ ਸਰਕਾਰ ਇਮਾਨਦਾਰ ਹੋਵੇ ਨਾ, ਬੇਸ਼ੱਕ ਕੇਂਦਰ ਸਰਕਾਰ ਹੈ, ਬੇਸ਼ੱਕ ਪੰਜਾਬ ਸਰਕਾਰ ਹੈ, ਕਹਿੰਦੇ ਨਾ ਵੀ ਕਾਗਜ਼ੀ ਅੰਕੜਿਆਂ ਦੇ ਵਿੱਚ ਤਾਂ ਬਹੁਤ ਕੁਛ ਹੈ। ਦੇਖੋ ਮੈਂ ਇੱਕ ਗੱਲ ਬੜੀ ਕਲੀਅਰਲੀ ਕਹਾਂ, ਮੈਂ ਮਾਨਯੋਗ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਇੱਕ ਗੱਲੋਂ ਤਾਰੀਫ ਕਰਦਾ। ਉਹਨਾਂ ਨੂੰ ਪਤਾ ਸੀ ਕਿ ਪੰਜਾਬ ਦੇ ਅੰਦਰ ਹਰ ਬੰਦੇ ਨੂੰ ਸਰਕਾਰੀ ਨੌਕਰੀ ਨਹੀਂ ਦਿੱਤੀ ਜਾ ਸਕਦੀ, ਪਰ ਫਿਰ ਵੀ ਚੰਗੀ ਗੱਲ ਹੈ ਕਿ ਪੰਜਾਬ ਦੇ ਜਿਹੜੇ ਪ੍ਰਾਈਵੇਟ ਸੈਕਟਰ ਨੂੰ ਉਹਨਾਂ ਨੇ ਨਾਲ ਜੋੜਿਆ ਕਿ ਜਿਹੜੀ ਸਾਡੀ ਨੌਜਵਾਨ ਵਰਗ ਹੈ ਘੱਟੋ ਘੱਟ ਉਹਨਾਂ ਨੂੰ ਪ੍ਰਾਈਵੇਟ ਸੈਕਟਰ 'ਚ ਹੀ ਨੌਕਰੀ ਮਿਲੇ, ਕਈ ਬੱਚਿਆਂ ਨੂੰ ਰੁਜ਼ਗਾਰ ਤਾਂ ਮਿਲਿਆ। ਉਪਰਾਲਾ ਕਰਨ ਦੀ ਲੋੜ ਹੈ, ਪ੍ਰਾਈਵੇਟ ਸੈਕਟਰ ਸਾਥ ਦੇਣ ਨੂੰ ਤਿਆਰ ਹੈ, ਪਰ ਸਰਕਾਰ ਤਾਂ ਨਾਲ ਹੱਥ ਵਧਾਵੇ, ਸਰਕਾਰ ਤਾਂ ਹੱਥ ਵਧਾਵੇ। ਜੇ ਅਸੀਂ ਆਪਣੇ ਦੇਸ਼ ਦੇ ਨੌਜਵਾਨਾਂ ਦਾ ਭਵਿੱਖ ਨਹੀਂ ਨਾ, ਬੱਚਿਆਂ ਦਾ ਸੁਨਹਿਰੀ ਕਰ ਸਕਦੇ, ਤਾਂ ਬੇਸ਼ੱਕ ਅਸੀਂ ਚੰਦ ਤਾਰੇ ਤੋੜ ਲਿਆਈਏ, ਚੰਦ 'ਤੇ ਪਹੁੰਚ ਜਾਈਏ, ਮੈਂ ਕਹਿੰਦਾ ਕੋਈ ਸਾਰਥਕ ਨਹੀਂ ਹੈ। ਸਾਡੇ ਦੇਸ਼ ਦਾ ਨੌਜਵਾਨ ਤਾਂ ਇੱਥੋਂ ਟਰੈਵਲ ਏਜੰਟਾਂ ਦੇ ਹੱਥੋਂ ਜਾਇਜ਼ ਨਾਇਜ਼ ਤਰੀਕੇ ਨਾਲ ਬਾਹਰਲੇ ਮੁਲਕਾਂ 'ਚ ਜਾ ਕੇ ਕੰਮ ਕਰੇ, ਅਤੇ ਦੇਸ਼ 'ਚ ਅਸੀਂ ਉਹਨੂੰ ਰੋਟੀ ਦੇ ਕਾਬਲ ਨਹੀਂ ਬਣਾ ਸਕਦੇ, ਅਤੇ ਕੋਈ ਵੀ ਜਿਹੜੀ ਸਕਸੈਸ ਹੈ ਸਾਡੇ ਲਈ ਜ਼ੀਰੋ ਰੇਟ 'ਤੇ ਆ। ਸਰ, ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਤੁਸੀਂ ਗੱਲ ਕੀਤੀ ਹੈ, ਉਹਨਾਂ ਤੋਂ ਤੁਸੀਂ ਇੱਕ ਈਮੇਲ ਦੇ ਜ਼ਰੀਏ ਮੰਗ ਕੀਤੀ ਹੈ ਕਿ UPSC ਦੀ ਤਰ੍ਹਾਂ PPSC ਦੀ ਵੀ ਜਿਹੜੀ ਏਜ ਲਿਮਿਟ ਤੁਸੀਂ ਦੱਸੀ ਹੈ ਕਿ 32 ਕਰ ਦਿੱਤੀ ਜਾਵੇ, ਜਦਕਿ 28 ਹੈ, ਕਿਵੇਂ ਦੇਖਦੇ ਹੋ? ਦੇਖੋ ਮੈਂ ਇੱਕ ਗੱਲ ਕਹਾਂ ਕਿ ਜਿੱਥੇ ਕੈਪਟਨ ਅਮਰਿੰਦਰ ਸਿੰਘ ਜੀ ਨੇ 2002 ਤੋਂ 2007 ਤੱਕ ਪੰਜਾਬ ਦੀ ਸਰਕਾਰ ਚਲਾਈ, ਉਹਦਾ ਵੀ ਐਡਮਿਨਿਸਟ੍ਰੇਟਿਵ ਢਾਂਚੇ ਨੂੰ ਬੜੀ ਕਰੀਬੀ ਤੌਰ 'ਤੇ ਦੇਖਿਆ, ਔਰ ਅੱਜ ਜਦੋਂ 2017 ਤੋਂ ਇਹਨਾਂ ਦੀ ਸਰਕਾਰ ਚੱਲ ਰਹੀ ਹੈ, ਜਿੱਥੇ ਸੂਬੇ ਦੇ ਮੁੱਖ ਮੰਤਰੀ ਦੇ ਤੌਰ 'ਤੇ ਕੰਮ ਕਰ ਰਹੇ ਨੇ, ਉੱਥੇ ਕੈਪਟਨ ਅਮਰਿੰਦਰ ਸਿੰਘ ਭਾਰਤੀ ਫੌਜ ਦੇ ਇੱਕ ਸਾਬਕਾ ਅਧਿਕਾਰੀ ਵੀ ਨੇ, ਉਹਦੇ ਨਾਲ ਸ਼ਾਹੀ ਘਰਾਨੇ ਤੋਂ ਵੀ ਤਾਲੁਕ ਰੱਖਦੇ ਨੇ, ਕਿਤੇ ਨਾ ਕਿਤੇ ਮਹਾਰਾਜਾ ਦੀ ਉਪਾਧੀ ਵੀ ਹੈ। ਸੋ ਜਿਸ ਤਰ੍ਹਾਂ ਅਸੀਂ ਕਹਿੰਦੇ ਹਾਂ ਵੀ ਜੇ ਪੁਰਾਣੀ ਰਾਜਾ ਸ਼ਾਹੀ ਨੂੰ ਦੇਖ ਲਈਏ, ਉਹਦਾ ਵੀ ਰਾਜੇ ਦੀ ਜ਼ਿੰਮੇਵਾਰੀ ਹੁੰਦੀ ਸੀ ਕਿ ਪ੍ਰਜਾ ਦੇ ਦੁੱਖ ਦਰਦ ਨੂੰ ਸਮਝਣਾ, ਅਤੇ ਦੁੱਖ ਦਰਦ ਨੂੰ ਉਹਦਾ ਜਿਹੜਾ ਕਹਿੰਦੇ ਨਾ ਦੁੱਖਾਂ ਦਾ ਨਿਪਟਾਰਾ ਕਰਨਾ। ਅੱਜ ਅਸੀਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਮੁੱਖ ਮੰਤਰੀ ਨੂੰ ਬੇਨਤੀ ਕੀਤੀ ਆ, ਬੇਸ਼ੱਕ ਤੁਸੀਂ ਮੁੱਖ ਮੰਤਰੀ ਹੋਣ ਦੇ ਨਾਤੇ, ਬੇਸ਼ੱਕ ਇੱਕ ਸਾਬਕਾ ਆਰਮੀ ਅਧਿਕਾਰੀ ਹੋਣ ਦੇ ਨਾਤੇ, ਬੇਸ਼ੱਕ ਤੁਸੀਂ ਖੁਦ ਨੂੰ ਰਾਜੇ ਦੇ ਰੂਪ 'ਚ ਦੇਖ ਲਓ, ਫਿਰ ਵੀ ਜਿਹੜੇ ਪੰਜਾਬ ਦੇ ਨੌਜਵਾਨ, ਹਜ਼ਾਰਾਂ ਲੱਖਾਂ ਨੌਜਵਾਨ ਨੇ, ਉਹਨਾਂ ਦੇ ਭਵਿੱਖ ਦੇ ਸੁਨਹਿਰੀ ਭਵਿੱਖ ਦੇ ਜਿਹੜੇ ਸੁਪਨੇ ਉਹਨਾਂ ਨੇ ਦੇਖੇ ਆ, ਉਹਨਾਂ ਨੂੰ ਪੂਰੇ ਕਰਨ ਦੀ ਜ਼ਿੰਮੇਵਾਰੀ ਕੈਪਟਨ ਸਾਹਿਬ ਤੁਹਾਡੀ ਹੈ। ਤੁਸੀਂ PPSC ਕਮਿਸ਼ਨ ਨੂੰ ਅੱਜ ਹਦਾਇਤਾਂ ਜਾਰੀ ਕਰੋ, ਸਰਕਾਰ ਦੀ ਨੀਅਤ ਸਾਫ਼ ਹੈ ਕਿ ਸਰਕਾਰ ਅਫਸਰਾਂ ਦੀ ਭਰਤੀ ਕਰਨਾ ਚਾਹੁੰਦੀ ਹੈ, ਅਤੇ ਕੀ ਫਰਕ ਪੈਣ ਲੱਗਾ? ਤੁਸੀਂ 28 ਸਾਲ ਤੋਂ ਜੇ 32 ਸਾਲ ਦੀ ਉਹਨੂੰ ਏਜ ਲਿਮਿਟ ਕਰੋਗੇ, ਬੱਚੇ ਦੀਆਂ ਜਿਹਨਾਂ ਦੀਆਂ ਡਿਗਰੀਆਂ ਅਧੂਰੀਆਂ ਰਹਿ ਜਾਂਦੀਆਂ, ਉਹ ਡਿਗਰੀ ਲੈ ਕੇ ਆਏਗਾ, ਸਰਕਾਰ ਹੋਣਗੇ, ਸਾਡੇ ਸਿਸਟਮ ਦੇ ਜਿਹੜਾ ਪਬਲਿਕ ਦੇ ਅੰਦਰ ਹੈ, ਪਬਲਿਕ ਨੂੰ ਹੋਰ ਵਧੀਆ ਅਧਿਕਾਰੀ ਮਿਲ ਜਾਣਗੇ। ਸਰਕਾਰ ਦੀ ਵੀ ਤਾਂ ਸਕੀਮਾਂ ਨੂੰ ਇੰਪਲੀਮੈਂਟ ਕਰਨ ਨੂੰ ਚਾਹੀਦਾ ਨਾ ਸਿਸਟਮ, ਅਤੇ ਸਿਸਟਮ ਹੋਰ ਬਿਹਤਰ ਹੋ ਜਾਏਗਾ। ਦੂਜੀ ਗੱਲ, ਮੈਂ ਆਸ ਕਰਦਾ ਕਿ ਕੈਪਟਨ ਅਮਰਿੰਦਰ ਸਿੰਘ ਸਾਡੀ ਗੱਲ 'ਤੇ ਜ਼ਰੂਰ ਗੌਰ ਕਰਨਗੇ ਔਰ ਇੰਪਲੀਮੈਂਟ ਵੀ ਕਰਨਗੇ। ਮੈਂ ਜਿਸ ਦਿਨ ਲੈਟਰ ਲਿਖੀ, ਮੈਨੂੰ ਅੱਛਾ ਲੱਗਿਆ ਕਿ ਮੁੱਖ ਮੰਤਰੀ ਦਫ਼ਤਰ ਨੇ ਉਸੇ ਦਿਨ ਹੀ ਐਡੀਸ਼ਨਲ ਚੀਫ ਸੈਕਟਰੀ ਸਾਹਿਬ ਨੂੰ ਭੇਜੀ ਆ ਔਰ ਕਾਰਮਿਕ ਮੰਤਰਾਲੇ ਨੂੰ ਭੇਜਤੀ ਆ, ਮਾਰ ਕਰਤੀ ਆ। ਪਰ ਅਸੀਂ ਸਿਰਫ ਸਰਕਾਰੀ ਕਹਿੰਦੇ ਨਾ ਆਸ਼ਵਾਸਨ ਨਹੀਂ ਦੇਖਣ ਲੱਗੇ, ਕਿਉਂਕਿ ਹਜ਼ਾਰਾਂ ਬੱਚਿਆਂ ਦਾ ਭਵਿੱਖ ਜੁੜਿਆ ਹੋਇਆ ਵਾ। ਅਸੀਂ ਕੱਲ੍ਹ ਪੰਜਾਬ ਕੈਬਨਿਟ ਦੇ ਜਿੰਨੇ ਵਜ਼ੀਰ ਹੈ ਉਹਨਾਂ ਸਾਰਿਆਂ ਨੂੰ ਵੀ ਚਿੱਠੀ ਭੇਜ ਕੇ ਬੇਨਤੀ ਕਰਨ ਲੱਗੇ ਕਿ ਕੈਬਨਿਟ ਦੀ ਜਿਹੜੀ ਅਗਲੀ ਮੀਟਿੰਗ ਹੈ ਇਸ ਮੁੱਦੇ 'ਤੇ ਬੜੀ ਪ੍ਰਮੁੱਖਤਾ ਨਾਲ ਉਹ ਗੱਲ ਕਰਨ। ਉਹਦੇ ਨਾਲ ਨਾਲ ਪੰਜਾਬ ਦੇ 117 ਜਿਹੜੇ MLA ਨੇ, ਬੇਸ਼ੱਕ ਕੋਈ ਕਿਸੇ ਵੀ ਸਿਆਸੀ ਦਲ ਤੋਂ ਹੈ, ਲੇਕਿਨ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਤਾਂ ਹੈ, ਔਰ ਹਰੇਕ MLA ਦੇ ਹਲਕੇ ਦੇ ਵਿੱਚ ਜਿਹੜੇ ਨੌਜਵਾਨ ਬੱਚੇ ਬੱਚੀਆਂ ਨੇ ਉਹਨਾਂ ਦੇ ਭਵਿੱਖ ਦੀ ਜ਼ਿੰਮੇਵਾਰੀ ਉਸ MLA ਦੀ ਹੈ, ਉਹ ਹਲਕੇ ਦੇ ਨੁਮਾਇੰਦੇ ਦੀ ਹੈ। ਉਸੇ ਤਰ੍ਹਾਂ ਪੰਜਾਬ ਦੇ 13 ਦੇ 13 ਲੋਕ ਸਭਾ ਮੈਂਬਰ ਹੈ, ਉਹਨਾਂ ਨੂੰ ਵੀ ਬੇਨਤੀ ਕਰਨ ਲੱਗੇ ਹਾਂ ਕਿ ਉਹ ਵੀ ਇਸ ਮਾਮਲੇ ਨੂੰ ਪ੍ਰਮੁੱਖਤਾ ਨਾਲ ਚੱਕਣ, ਉਹਨਾਂ ਬੱਚਿਆਂ ਦਾ ਹੱਕ ਦਿਵਾਉਣ। ਕਿਸੇ ਬੱਚੇ ਦਾ ਐਜੂਕੇਸ਼ਨਲ ਸਿਸਟਮ ਦੇ ਵਿੱਚ ਜਦੋਂ ਤੱਕ ਸਪਨਾ ਸਾਕਾਰ ਨਹੀਂ ਹੋ ਰਿਹਾ, ਉਹਦਾ ਸਾਥ ਦੇਵੇ ਸਰਕਾਰ। ਤੁਸੀਂ ਸਬਸਿਡੀਆਂ ਜਾਂ ਐਜੂਕੇਸ਼ਨ ਫਰੀ ਦੀ ਗੱਲ ਤਾਂ ਬਾਅਦ ਦੀ ਹੈ, ਠੀਕ ਹੈ ਨਾ, ਤੁਸੀਂ ਗੱਲਾਂ ਕਰਦੇ ਹੋ ਜੀ ਅਸੀਂ ਐਜੂਕੇਸ਼ਨ ਨੂੰ ਫਰੀ ਕਰ ਰਹੇ ਹਾਂ, ਇਹ ਕਰ ਰਹੇ ਹਾਂ। ਉਹ ਜਿਹੜਾ ਬੱਚਾ ਵਧੀਆ ਮਾਰਕਸ ਲੈ ਕੇ ਡਿਪਲੋਮਾ ਹੋਲਡਰ ਬਣ ਰਿਹਾ, ਜਦੋਂ ਉਹਦਾ ਸੁਪਨਾ ਸਾਕਾਰ ਹੋਣ ਦੇ ਕਰੀਬ ਪਹੁੰਚਣ ਲੱਗਦਾ, ਤੁਸੀਂ ਕਹਿੰਦੇ ਹੋ ਬੱਚੇ ਤੇਰੀ ਏਜ ਲਿਮਿਟ ਖਤਮ ਹੈ, ਹੁਣ ਤੂੰ ਪ੍ਰਾਈਵੇਟ ਸੈਕਟਰ ਨੂੰ ਦੇਖ। ਜਿਨ੍ਹਾਂ ਨੇ 3-3 ਡਿਗਰੀਆਂ ਲਿੱਤੀਆਂ, ਪ੍ਰਾਈਵੇਟ ਸੈਕਟਰ 'ਚ ਐਡਾ ਕੋਈ
और जदों उन्हें स्कोप नहीं मिलता ताइयों बच्चा बाहर नू जा रहा। सर थोड़ी मंग आ जी अगर सरकारी कागजा के ही दब के रह गई उस पर गौर नहीं किया गया तो अगला कदम की होगा? देखो पहली गल तो ये कि मैं जी गल इशू के उत्ते बोलियां जां सरकार दे ध्यान दे विच लियाण दी कोशिश कीती है पंजाब दे मैनू जिथे तक लगता है कि घट्टो घट्ट 2.5 to 3 lakh तो वध नौजवान ने जिहड़े इस कैटागरी दे विच आ रहे ने, ठीक है ना, 28 to 32 years की एज लिमिट के आएंगे। मैं किसी एक बच्चे बच्ची की गल नहीं कर रहा, उन्हें सारिया के हक की गल कर रहा। सैकेंडली अज असी सरकार का बूहा खड़काया, सरकार तक सुनेहा पहुँचाया कि इन बच्चों के भविख में तुसी गौर करो, ठीक है जी। लेकिन जेकर सूबा सरकार ने या बाकी जिहड़ी पोलीटिकल सिस्टम है उन्हें इस गल नूं गंभीरता नाल ना लिया तो मैं अज तुहाडे चैनल राही पंजाब दे और विदेशां च जिहड़े साडे साथी बैठे ने उन्हां सारे पंजाबियों नूं यह बेनती करूँगा कि जिथे भी तुहाडे रिश्तेदार ने दोस्त मित्र ने उन्हां नूं सुनेहा दो, क्योंकि 15 अगस्त तो बाद मैं दावे ना कह रहा 15 अगस्त तो बाद इस मुहिम नू लैके पंजाब दी हर गली नुक्कड़ हर शहर ते हर कस्बे च जाऊंगा, क्योंकि जेड़े नौजवान बच्चे बच्चियां ने वह मेरे परिवार का हिस्सा ने, साडे सारे समाज के परिवार का हिस्सा ने। उन्हां बच्चियां दे भविख लई जिहड़ी भी मुहिम चलानी पई अंदोलन चलाना पिया वह जरूर चलाऊँगा और एक ना एक दिन उन्हां दा हक दवा के रहूँगा। सो ये सन श्री हिंदू तख्त तो सूबा प्रचारक वरुण मेहता जी, जिन्हों का कहना है कि UPSC के नियमों के अनुसार PPSC भी अपने नियमों बदलाव करे और एज लिमिट है जी 28 to 32 कर दी जाए ता कि किसी नाल मैं कहूँगा कि किसी जो भी स्टूडेंट्स ने जिन्हों की भर्ती के जोड़े जोड़े काबिल ने उन्होंने फ्यूचर के नाल कि ना कि कोई खिलवाड़ ना हो सके। कैमरामैन बलबीर बंटी के नाल विशाल शारदा प्राइम उदय लुधियाना।